सत श्री अकाल जी सारों की हाल है जी सारे का वेलकम टू द चैनल फैंटम सिंह कैनेडा तो मित्रों अपना यूट्यूब सिल्वर प्ले बटन आ चुका बहुत बहुत धन्यवाद थोड़ा सारे का कले कले सबसक्राइबर का तुम इन्ना प्यार दिता तो अपने लख सबसक्राइबर तो बाद यूट्यूब बटन आ गया तो नाल दूजी खबर थोड़े नाल शेयर करनी है जी गिनी कैनेडा का वीज़ा मिल गया आ केड़ा वीज़ा आ वो की चाहिए चाहिए है या उन्हें किमें अपलाई किया सारा कुछ आ भी आप गलबात करा गिनी होगी वो पुछदे भी की हिसाब किताब से है ना तो पहला आप सिल्वर प्ले बटन ओपन कर दें जी आप ट्राई किया भी मैं फैमिली नाल ओपन करा सो पहला वीडियो तुम ओपनिंग की देख लियो दैन आप गिनी के वीजे वाले तो आने भी गिनी का वीज़ा किमें लगा कदों लगा की हिसाब किताब से है ना सो वंस अगेन बहुत बहुत शुक्रिया थोड़ा ये वास्ते एंजॉय करो वीडियो तैयार करी बैठी छुरी जो घटना दस दे अच्छा लैटर यूट्यूब वालों फैंटम सिंह कनेडा तो पढ़ सकते हैं तरंगियां बख्शे परमात्मा एक लैटर दिता हुआ वो मैं लगता जेड़ा कि शायद सारा सेम ही हुंदा है टोटली कॉपी पेस्ट करके हरेक नूं ही जिहड़ा देई जांदे आ है ना तो आह जिहड़ा रिवॉर्ड्स दा दस्या होया भी किहड़े किहड़े रिवॉर्ड्स होर हुंदे आ गोल्डन बटन ते होर एक आह कार्ड दिता होया विच वी आई बस कंग्रेचुलेशन जी आ सो इन्हां नूं आपां साइड ते करदे आ जी ते आह देख लो जी पूरा सॉलिड आ हैवी आ वेट भी हैगा ते जिहड़ा वो एल्यूमीनियम जी नहीं होंगी जड़ियाँ पैनल शीटा होंगे एल्यूमीनियम वाली उस चीज़ का बनिया लगता है सेंटर के मिरर टाइप फिनिश आ जिवें मूँह शकल दी दी उहदे विचों ते विच आह प्ले बटन हो गया ना ते आह लिखा हुआ प्रेजेंटेड टू फैंटम सिंह कैनेडा फॉर पासिंग 1,000 लैख सबसक्राइबरस सो थैंक यू थोड़ा सारिया के ये वास्ते बहुत मेहनत की आप भी ट्राई किया तुम्हें भी पूरा साथ दिता है ना थोनू भी कोई चीज़ वैल्यूएबल लगी तो चैनल सबसक्राइब किया फिर जाके वो नंबर पूरे हुए फिर जाके साढ़े कोल पहुंचे तो मैं बहुत लकी हाँ भी जो का मैं इंडिया आया मेरे लिए सारिया गुड न्यूज़ ने अपने लख सबसक्राइबर इतने हुए यूट्यूब बटन भी इतने आके मिले है ना घरदियां भी मिले आप ब्याह भी हो गया सारा कुछ मतलब कि पॉजिटिव रहा बहुत वधिया है ना सो थोड़ा सारे का थैंक यू मैं तुम्हें बस यही कहना चाहूँगा मैं इंडिया आए तो मेरे सबसक्राइबर ने बहुत सोहना तोहफा दिता मैं ये तो मैं कभी नहीं भूलूंगा तो एक मैमरी के ऐड हो गया भी जब मैं कनेडा तो आया सीगा पहली बार इंडिया उदो मैं ये बटन मिले भावें अज तो 20 साल बाद या 15 साल बाद जो भी मैं देखूंगा ना सो वंस अगेन थोड़ा थैंक यू ये वास्ते जी हूँ आप अगली गल करते हैं जी सो मित्र हूँ आप बुलाने गिनी वाली काली आन गिनी बुलाने जी वो तो आप पुछते हैं भी वीज़ा वह किमें लगा की हिसाब किताब है ना तो जे आप कुछ दस पाए वो थोड़ू कुछ सीखने जो मिल गया तो आप भी ट्राई करा भी सारिया चीज़ा आप पूछिए की हिसाब किताब है ना आ जा भी गिनी वेलकम टू द चैनल फैंटम सिंह कैनेडा
ਸੋ ਕੋਈ ਨਹੀਂ ਦੱਸਾਂਗੇ ਕਿਵੇਂ ਬੋਲਣਾ ਵਾ, ਜਿੱਦਾਂ ਜਿੱਦਾਂ ਮੈਂ ਪੁੱਛੀ ਜਾਊਂਗਾ ਉੱਦਾਂ ਉੱਦਾਂ ਬੋਲੀ ਜਾਣਾ ਤੇ ਠੀਕ ਆ। ਐਸ ਜਿਵੇਂ ਤੁਹਾਨੂੰ ਦੱਸਿਆ ਵੀ ਗਿੰਨੀ ਦਾ ਵੀਜ਼ਾ ਲੱਗ ਗਿਆ ਜੀ, ਅਤੇ ਸਭ ਤੋਂ ਪਹਿਲੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਦਾ ਵੀ ਗਿੰਨੀ ਦਾ ਵੀਜ਼ਾ ਪਹਿਲਾਂ ਦਾ ਹੀ ਲੱਗਿਆ ਹੋਇਆ 2017 ਦਾ ਲੱਗਾ ਹੋਇਆ ਕਿ ਨਹੀਂ? 2017 ਦਾ 2017 ਦਾ ਵੀਜ਼ਾ ਲੱਗਾ ਹੋਇਆ, ਅਤੇ ਉਹ ਹੈਗਾ ਜੀ ਵਿਜ਼ਿਟਰ ਵੀਜ਼ਾ ਹੈ ਨਾ। ਅਤੇ ਮੋਰ ਓਵਰ ਗਿੰਨੀ ਇੱਕ ਵਾਰ ਜਾ ਵੀ ਆਈ ਆ ਉੱਥੇ ਕੈਨੇਡਾ ਟੋਰੋਂਟੋ ਹੈ ਨਾ, 2017 'ਚ ਗਈ ਸੀ। 2017 ਦੇ ਵਿੱਚ ਗਈ ਸੀਗੀ ਜੀ, ਉਹਦਾ ਵਿਜ਼ਿਟਰ ਵੀਜ਼ਾ 'ਤੇ 6 ਮੰਥ ਲਈ ਰਹਿ ਸਕਦੇ ਹਾਂ, ਪੂਰੇ 6 ਮੰਥ ਲਾ ਕੇ ਆਈ ਸੀਗੀ। ਪਹਿਲੀ ਗੱਲ ਤਾਂ ਜੀ ਯੰਗ ਏਜ ਦੇ ਵਿੱਚ ਵਿਜ਼ਿਟਰ ਵੀਜ਼ਾ ਮਿਲਣਾ ਥੋੜ੍ਹਾ ਮੁਸ਼ਕਲ ਹੁੰਦਾ। ਇੱਧਰ ਕਹਿ ਰਹੇ ਤੇ ਆ ਯੰਗ ਏਜ ਦੇ ਵਿੱਚ ਵਿਜ਼ਿਟਰ ਵੀਜ਼ਾ ਮਿਲਣਾ ਬਹੁਤ ਮੁਸ਼ਕਲ ਹੁੰਦਾ ਤੁਹਾਨੂੰ ਪਤਾ ਆ ਹੈ ਨਾ, ਪਰ ਜੇ ਮਿਲ ਜਾਵੇ ਉਹਦਾ ਬੈਨੀਫਿਟ ਬਹੁਤ ਜ਼ਿਆਦਾ ਆ, ਪੂਰਾ ਕੈਰੀਅਰ ਬੰਦੇ ਦਾ ਚੇਂਜ ਹੋ ਸਕਦਾ, ਕਿਉਂਕਿ ਬੰਦਾ ਜਾ ਕੇ ਉੱਥੇ ਵਰਕ ਪਰਮਿਟ ਵਗੈਰਾ ਲੈ ਕੇ ਪੱਕਾ ਵੀ ਹੋ ਸਕਦਾ ਨਾ। ਤਾਂ ਖੈਰ ਪਤਾ ਹੀ ਆ, ਥੋੜ੍ਹੇ ਕਰਕੇ ਮੈਂ ਤਾਂ ਦੁਬਾਰਾ ਪੁੱਛ ਲੈਣਾ ਇੱਕ ਵਾਰ ਵੀ ਸਾਰੀ ਗੱਲ ਕਲੀਅਰ ਹੋ ਜਾਵੇ ਹੈ ਨਾ। ਅਤੇ ਕਿ 2017 ਦੇ ਵਿੱਚ ਕਿੱਦਾਂ ਕਿਸ ਹਿਸਾਬ ਨਾਲ ਅਪਲਾਈ ਕੀਤਾ ਸੀਗਾ ਵੀਜ਼ਾ? ਸਪੋਂਸਰਸ਼ਿਪ ਭੇਜੀ ਸੀ ਤੈਨੂੰ, ਫਿਰ ਤੂੰ ਕੀ ਕੀ ਕਿਹੜੇ ਕਿਹੜੇ ਡਾਕੂਮੈਂਟ ਲਾਏ ਸੀ ਉਸ ਟਾਈਮ ਦੇ ਵਿੱਚ? ਰਿਜੈਕਸ਼ਨ ਹੋ ਗਈ ਸੀਗੀ 2 ਤਰੀਕ ਨੂੰ ਜਿਵੇਂ ਸਮਰਾਜ ਦਾ ਬਰਥ ਹੋਇਆ ਸੀਗਾ, ਉਸ ਤੋਂ 10 ਤਰੀਕ ਨੂੰ ਆਪਾਂ ਲਗਵਾਇਆ ਸੀਗਾ 10 ਜਨਵਰੀ ਨੂੰ। ਓਕੇ, ਫਿਰ ਆ ਗਿਆ ਸੀ ਮੈਨੂੰ 19 ਨੂੰ ਰਿਜੈਕਟ ਹੋ ਕੇ, 19 ਨੂੰ ਰਿਜੈਕਟ ਹੋ ਗਿਆ ਸੀ, 2 ਨੂੰ ਲਾਇਆ ਤੇ 19 ਨੂੰ ਰਿਜੈਕਸ਼ਨ ਆ ਗਈ ਸੀਗੀ। ਠੀਕ ਆ, ਪਹਿਲੀ ਰਿਜੈਕਸ਼ਨ ਸੀ ਕਿਉਂਕਿ ਮੈਂ ਇੰਪਲੋਇਮੈਂਟ ਲੈਟਰ ਨਹੀਂ ਲਗਾਈ ਸੀ। ਓਕੇ, ਹਾਂਜੀ। ਔਰ ਉਹਦਾ ਇਹਦੀ ਰਿਕੁਆਇਰਮੈਂਟ ਕੀ ਹੁੰਦੀ ਆ ਬੇਸਿਕਲੀ, ਜੇ ਤੈਨੂੰ ਦੱਸਿਆ ਹੀ ਹੋਣਾ ਜਦੋਂ ਪਹਿਲੀ ਵਾਰ ਅਪਲਾਈ ਕਰਨ ਗਈ ਹੋਣੀ। ਹਾਂਜੀ, ਸਪਾਂਸਰਸ਼ਿਪ ਹੁੰਦੀ ਆ ਜੇ ਸਪਾਂਸਰ ਤੁਹਾਨੂੰ ਕੀਤਾ ਜਿਵੇਂ ਮੇਰੇ ਵੀਰਾਂ ਨੇ ਕੀਤਾ, ਔਰ ਫਿਰ ਉਸ ਤੋਂ ਬਾਅਦ ਲਾਈਕ ਜਿਵੇਂ ਚੱਲ ਆਇਆ, ਮੈਂ ਹੀ ਦੱਸ ਦੇਣਾ ਸੀ ਇਹਨੂੰ। ਇੱਕ ਤਾਂ ਐਨ ਓ ਸੀ ਵਿਜ਼ਿਟਰ ਨਹੀਂ ਉਹ ਸੀਗਾ ਇੰਪਲੋਇਮੈਂਟ ਲੈਟਰ ਸੀਗਾ। ਸੋ ਮੋਟਾ ਮੋਟਾ ਹੀ ਮੈਂ ਤੁਹਾਨੂੰ ਬਰੀਫ ਦੇ ਵਿੱਚ ਦੱਸ ਦਿਆਂ ਵੀ ਹੈ ਨਾ, ਵੀਰੇ ਉਹਨਾਂ ਦੇ ਉੱਧਰ ਬੇਬੀ ਹੋਇਆ ਸੀਗਾ ਨਾ, ਇਸ ਖੁਸ਼ੀ ਦੇ ਮੌਕੇ 'ਤੇ ਉਹਨਾਂ ਨੇ ਸਪੋਂਸਰਸ਼ਿਪ ਭੇਜੀ ਸੀਗੀ, ਅਤੇ ਇਹਨੇ ਫਿਰ ਦੈਨ ਅਪਲਾਈ ਕੀਤਾ ਸੀ। ਉਹਦੇ ਵਿੱਚ ਇਹ ਜੋਬ ਵੀ ਕਰਦੀ ਰਹੀ ਹੈ ਨਾ ਪਹਿਲਾਂ, ਇਹਨੇ ਐਮ ਬੀ ਏ ਕੀਤੀ ਹੋਈ ਆ ਜੀ, ਸੋ ਇਹ ਕਾਫੀ ਚਿਰ ਜੋਬ 'ਤੇ ਲੱਗੀ ਰਹੀ, ਸੋ ਇਹਦੇ ਕੋਲ ਐਕਸਪੀਰੀਅੰਸ ਵਗੈਰਾ ਸੀਗਾ, ਪਲੱਸ ਇੱਕ ਐਨ ਓ ਸੀ ਚਾਹੀਦੀ ਹੁੰਦੀ ਆ ਤੁਹਾਨੂੰ ਵੀ ਜਿੱਥੇ ਤੁਸੀਂ ਕੰਮ ਕਰਦੇ ਹੋ ਉਹਨਾਂ ਨੂੰ ਕੋਈ ਓਬਜੈਕਸ਼ਨ ਆਵੇ ਵੀ ਤੁਸੀਂ ਇੰਨੇ ਦੇਰ ਲਈ ਕੈਨੇਡਾ ਜਾ ਰਹੇ ਹੋ, ਪਲੱਸ ਤੁਹਾਡੀ ਇੰਪਲੋਇਮੈਂਟ ਸੋਲਿਡ ਹੋਣੀ ਚਾਹੀਦੀ ਹੈ ਨਾ। ਮਤਲਬ ਕਿ ਹੈਗੀ ਇਹਦੀ ਵੀ ਪ੍ਰਾਈਵੇਟ ਕੰਪਨੀ ਸੀਗੀ, ਮਤਲਬ ਗਵਰਨਮੈਂਟ ਜੋਬ ਨਹੀਂ ਸੀ, ਬਟ ਉਹ ਚੀਜ਼ ਮੈਟਰ ਬਹੁਤ ਕਰਦੀ ਆ ਜੀ ਵਿਜ਼ਿਟਰ ਵੀਜ਼ਾ ਦੇ ਵਿੱਚ। ਜਿੰਨਾ ਕੁ ਮੈਂ ਹੋਰਾਂ ਦੀਆਂ ਵੀ ਫਾਈਲਸ ਦੇਖੀਆਂ ਆ, ਜਿਹੜੇ ਇੰਪਲੋਇਡ ਨੇ ਉਹਨਾਂ ਕੋਲ ਆਲਰੇਡੀ ਵੀਜ਼ੇ ਹੁੰਦੇ ਹੀ ਆ, ਉਹਨਾਂ ਨੂੰ ਮਿਲ ਹੀ ਜਾਂਦੀ ਆ ਇਸ ਚੀਜ਼ ਕਰਕੇ ਸ਼ਾਇਦ, ਕਿਉਂਕਿ ਉਹ ਕਿਸੇ ਕੰਪਨੀ ਦੇ ਵਿੱਚ ਲੱਗੇ ਹੁੰਦੇ ਹੈ ਨਾ ਜੀ। ਸੋ ਐਨ ਓ ਸੀ ਹੋ ਗਈ ਜੀ, ਇੰਪਲੋਇਮੈਂਟ ਲੈਟਰ ਹੋ ਗਏ, ਤੁਹਾਡੇ ਫੰਡ ਵਗੈਰਾ ਸ਼ੋਅ ਸੱਚ ਕਰਨੇ ਨੇ, ਉਹ ਦੱਸ ਕੇ ਨਹੀਂ ਫੰਡ ਕਿੰਨੇ ਕੁ ਸ਼ੋਅ ਕਰਨੇ ਪਏ ਸੀ, ਪ੍ਰੋਪਰਟੀ ਸ਼ੋਅ ਕੀਤੀ ਸੀ ਪਾਪਾ ਨੇ, ਔਰ ਉਸ ਤੋਂ ਬਾਅਦ ਲਾਈਕ ਐਸੈਟਸ ਵਗੈਰਾ ਸ਼ੋਅ ਕੀਤੇ ਸੀਗੇ। ਔਰ ਉਹ ਫਿਰ ਕਿੰਨੀ ਉਹ ਤੁਹਾਡੇ ਨਾਮ ਤੇ, ਇੱਕ ਵਾਰ ਤੇਰੇ ਨਾਮ ਤੇ ਨਾਮ ਸੀ, ਮਤਲਬ ਕਿ ਉਹਦੇ ਵਿੱਚ ਜਿੱਦਾਂ ਮੇਰੇ ਖਿਆਲ ਨਾਲ ਉਹ ਨੋਮੀਨੇਸ਼ਨ ਦੇ ਵਿੱਚ ਸ਼ਾਇਦ ਨਾਮ ਪਾਉਣਾ ਪੈਂਦਾ ਹੁੰਦਾ, ਮਤਲਬ ਕਿ ਇਹ ਤੁਹਾਨੂੰ ਏਜੰਟ ਵਧੀਆ ਦੱਸ ਸਕਦਾ ਹੈ ਨਾ ਜਿਹਨੇ ਅਪਲਾਈ ਕਰਨਾ, ਕਿਉਂਕਿ ਵਿਜ਼ਿਟਰ ਵੀਜ਼ਾ ਥੋੜ੍ਹਾ ਸੌਖਾ ਪ੍ਰੋਸੈਸ ਨਹੀਂ ਹੁੰਦਾ ਜੀ, ਇੱਕ ਸਟੋਰੀ ਲਾਈਨ ਹੁੰਦੀ ਪ੍ਰੋਪਰ ਹੈ ਨਾ, ਤੁਹਾਡੀ ਇੱਕ ਕਹਾਣੀ ਹੁੰਦੀ ਹੈ ਅਲੱਗ, ਉਹ ਤੁਸੀਂ ਡਿਸਕ੍ਰਾਈਬ ਕਰਨੀ ਹੁੰਦੀ ਆ। ਸੋ ਏਜੰਟ ਵਧੀਆ ਦੱਸ ਸਕਦਾ ਓਬਵੀਅਸਲੀ, ਕੋਈ ਵਧੀਆ ਏਜੰਟ ਨਾ, ਆਪਾਂ ਤੁਹਾਨੂੰ ਉੱਦਾਂ ਦੱਸ ਰਹੇ ਮੋਟਾ ਮੋਟਾ ਕਿਵੇਂ ਕਿਵੇਂ ਹੋਇਆ ਸੀਗਾ। ਅਤੇ ਪਹਿਲੀ ਵਾਰ ਰਿਜੈਕਸ਼ਨ ਹੋਈ ਸੀ ਕਿ ਨਹੀਂ, ਕੀ ਉੱਧਰ ਉਹਦੇ 'ਚ ਕੀ ਰਹਿ ਗਿਆ ਸੀਗਾ? ਮੇਰੇ ਇੰਪਲੋਇਮੈਂਟ ਲੈਟਰ ਸੀਗਾ ਉਹ ਰਹਿ ਗਿਆ ਸੀਗਾ, ਅਤੇ ਐਨ ਓ ਸੀ ਜੋ ਸੀ ਉਹ ਫਾਈਨਲ ਲਗਾਈ ਹੋਈ ਸੀਗੀ। ਓਕੇ, ਫਿਰ ਉਸ ਤੋਂ ਬਾਅਦ ਜਦੋਂ ਉਹ ਇੱਕ ਰੀਜ਼ਨ ਵੀ ਦੱਸ ਦਿੰਦੀ ਜਦੋਂ ਰਿਜੈਕਸ਼ਨ ਹੁੰਦੀ ਆ, ਤਾਂ ਰੀਜ਼ਨ ਵੀ ਦੱਸ ਦਿੰਦੇ ਕੀ ਰੀਜ਼ਨ ਰਹੇ ਆ। ਠੀਕ ਆ, ਉਹਦੇ 'ਚ ਪਤਾ ਲੱਗ ਗਿਆ ਸੀ ਇੰਪਲੋਇਮੈਂਟ ਲੈਟਰ ਨਹੀਂ ਲੱਗੀ ਸੀ, ਐਨ ਓ ਸੀ ਨਹੀਂ ਲੱਗੀ ਸੀ ਮੇਰੀ, ਅਤੇ ਇੱਕ ਡੈਕਲਰੇਸ਼ਨ ਹੀ ਲੱਗਿਆ ਸੀ ਵੀ ਮੈਂ ਵਾਪਿਸ ਆਊਂਗੀ, ਮੈਨੂੰ ਪਰਟੀਕੁਲਰ ਜੋ ਹੈ ਕਿ ਨੇ ਪਲੇਸਿਸ ਘੁੰਮਣੀ ਆ, ਮੈਂ ਘੁੰਮ ਕੇ ਜਾਂ ਮਹੀਨੇ ਡੇਢ ਮਹੀਨੇ ਤੱਕ ਆ ਜਾਵਾਂ। ਅੱਛਾ, ਸੋ ਆਲ ਇਨ ਆਲ ਜੀ ਆਹ ਚੀਜ਼ਾਂ ਸ਼ੋਅ ਕੀਤੀਆਂ, ਫਿਰ ਦੁਬਾਰਾ ਇੰਪਲੋਇਮੈਂਟ ਲੈਟਰ ਦੇ ਨਾਲ ਲਗਾਇਆ ਸੀ, ਕਿੰਨੇ ਚਿਰ ਬਾਅਦ ਲਗਾਤਾ ਸੀ ਦੁਬਾਰਾ? ਫਿਰ ਲਗਾਤਾ ਸੀ 20-25 ਡੇਸ ਬਾਅਦ ਲਗਾਤਾ ਸੀ, ਰਿਜੈਕਸ਼ਨ ਤੋਂ ਬਾਅਦ 20-25 ਦਿਨਾਂ ਬਾਅਦ। ਓਕੇ, ਫਿਰ ਉਹਦਾ ਰਿਜ਼ਲਟ 27 ਮਾਰਚ ਨੂੰ ਮੇਰੇ ਕੋਲ ਆ ਗਿਆ ਸੀਗਾ ਰੱਖ ਕੇ। ਓਕੇ, ਜਨਵਰੀ ਨੂੰ ਲਾਇਆ ਸੀ, ਮਤਲਬ ਕਿ 2 ਮਹੀਨੇ ਲੱਗ ਗਏ ਸੀਗੇ ਨਾ। ਠੀਕ ਆ, ਠੀਕ ਆ। ਸੋ ਮੋਟੀਆਂ ਜਿਹੀਆਂ ਗੱਲਾਂ ਚਾਹੀਆ ਵੀ ਸਭ ਤੋਂ ਪਹਿਲਾਂ ਤੁਹਾਡੇ ਕੋਲ ਸਪੋਂਸਰ ਚਾਹੀਦੀ ਹੈ ਸਪੋਂਸਰਸ਼ਿਪ, ਦੂਜੀ ਗੱਲ ਕੋਈ ਈਵੈਂਟ ਵੱਡਾ ਹੋਣਾ ਚਾਹੀਦਾ ਜਿੱਦਾਂ ਹੁਣ ਇਹ ਵੀ ਇੱਕ ਈਵੈਂਟ ਵੱਡਾ ਸੀਗਾ ਨਾ, ਤੀਜੀ ਗੱਲ ਤੁਹਾਡੇ ਕੋਲ ਇੱਧਰ ਟਾਈਜ਼ ਹੋਣੀਆਂ ਚਾਹੀਦੀਆਂ ਪ੍ਰੋਪਰ ਵੀ ਤੁਸੀਂ ਇੰਡੀਆ ਵਾਪਸ ਮੁੜੋਗੇ ਕਿਸੇ ਵੀ ਤਰੀਕੇ ਨਾਲ ਹੈ ਨਾ। ਹੁਣ ਜੇ ਵਿਹਲਾ ਬੰਦਾ ਉਹ ਲਾਊਗਾ, ਓਬਵੀਅਸਲੀ ਉਹਨਾਂ ਨੇ ਕਹਿਣਾ ਇਹ ਬੰਦਾ ਮੁੜਦਾ ਨਹੀਂ, ਇੱਥੇ ਹੀ ਵਿਹਲਾ ਆ, ਇਹਨੇ ਉੱਥੇ ਆ ਕੇ ਸੈੱਟ ਹੋ ਜਾਣਾ। ਵਿਨੀਪੈਗ ਜਿਹੜਾ ਮੈਨੀਟੋਬਾ ਪ੍ਰੋਵਿੰਸ ਆ, ਉਹਦੇ ਵਿੱਚ ਮੈਂ ਸੁਣਿਆ ਤੁਸੀਂ ਕਜ਼ਨਸ ਨੂੰ ਵੀ ਸਪੋਂਸਰ ਕਰ ਸਕਦੇ ਹੋ, ਸੋ ਅਦਰਵਾਈਜ਼ ਬਾਕੀ ਥਾਵਾਂ 'ਤੇ ਤੁਹਾਡਾ ਬਲੱਡ ਰਿਲੇਸ਼ਨ ਹੋਣਾ ਜ਼ਰੂਰੀ ਆ, ਸੋ ਉਸ ਹਿਸਾਬ ਨਾਲ ਤੁਸੀਂ ਆਪਦੀ ਫਾਈਲ ਲਗਾ ਸਕਦੇ ਹੋ ਜੀ। ਅਤੇ ਕਿੰਨੀ ਫਿਰ ਤੂੰ 2017 ਦੇ ਵਿੱਚ ਵਿਜ਼ਿਟ ਕੀਤਾ ਸੀ? 2017 ਦੇ ਵਿੱਚ ਵਿਜ਼ਿਟ ਕੀਤਾ ਸੀ, ਇਹ ਉਦੋਂ ਗਈ ਸੀ ਵਿਜ਼ਿਟਰ ਵੀਜ਼ਾ 'ਤੇ, ਮੈਂ ਉਦੋਂ ਗਿਆ ਸੀ ਸਟੱਡੀ ਵੀਜ਼ੇ 'ਤੇ,
ਪਰ ਆਪਣਾ ਮੇਡ ਇੱਥੇ ਹੋਇਆ ਸੀਗਾ ਕਈਆਂ ਨੂੰ ਲੱਗਣਾ ਵੀ ਤੁਸੀਂ ਉਦੋਂ ਦੇ ਇੱਕ ਦੂਜੇ ਨੂੰ ਜਾਣਦੇ ਹੋ ਏਦਾਂ ਬਿਲਕੁਲ ਨਹੀਂ ਹੈਗਾ 6 ਮਹੀਨੇ ਨੇ ਕੋਈ ਕੰਮ ਨਹੀਂ ਕੀਤਾ ਨਾ ਬਸ ਐਸ਼ ਪ੍ਰਸਤੀ ਕਰਕੇ ਆ ਗਈ ਸੀ ਅਸੀਂ ਉਦੋਂ ਮਿਹਨਤ ਤਾਂ ਕਰਦੇ ਪਏ ਸੀਗੇ ਜੀ 2017 ਦੇ ਵਿੱਚ ਮੈਂ ਗਿਆ ਸੀ ਜਨਵਰੀ ਦੇ ਵਿੱਚ ਇਹ ਗਈ ਸੀਗੀ ਜੁਲਾਈ ਦੇ ਵਿੱਚ ਮਤਲਬ ਕਿ ਦੋਵੇਂ ਸੀਜ਼ਨ ਦੇਖ ਲਏ ਸੀ ਤੋਂ ਅਤੇ 6 ਮਹੀਨਿਆਂ ਦੇ ਵਿੱਚ ਵਿੱਚ ਅਤੇ ਕਿੰਨੇ ਕੁ ਪੈਸੇ ਲੱਗ ਗਏ ਸੀਗੇ ਕਿੰਨੀ ਸਾਰਾ ਪ੍ਰੋਸੈਸ ਦੇ ਉਦਾਂ ਉਸ ਟਾਈਮ 'ਤੇ ਸਪਾਊਸ ਜੋ ਆਪਾਂ ਬਾਹਰਲੀ ਇੱਧਰ ਕਿਸੇ ਕੁੜੀ ਨਾਲ ਵਿਆਹ ਕਰਾਉਂਦੇ ਹਾਂ ਦੈਨ ਤੁਸੀਂ ਕੈਨੇਡਾ ਆਓ ਤਾਂ ਤੁਸੀਂ ਜਾਂਦੇ ਹੋ ਤਾਂ ਸਾਲ ਸਾਲ ਜਿਹੜਾ ਸਪਾਊਸ ਵੀਜ਼ੇ ਦੀਆਂ ਫਾਈਲਸ ਨੂੰ ਲੱਗ ਜਾਂਦਾ ਹੈ ਨਾ ਉੱਥੇ ਮਤਲਬ ਕਿ PR ਦਾ ਜਿਹੜਾ ਸੋ ਇਹਦੇ 'ਚ ਇਹ ਆ ਵੀ ਅਸੀਂ ਇਕੱਠੇ ਟਰੈਵਲ ਕਰ ਸਕਦੇ ਹਾਂ ਨਾ ਇਹਦਾ ਨਾਲ ਉੱਥੇ ਵਰਕ ਪਰਮਿਟ ਵੀ ਅਪਲਾਈ ਹੋ ਜੂਗਾ ਜਾਂਦੇ ਸਾਲ PR ਦੀ ਐਪਲੀਕੇਸ਼ਨ ਵੀ ਅਪਲਾਈ ਹੋ ਜੂਗੀ ਸੋ ਇਹ ਫਾਇਦਾ ਇੱਕ ਮੈਨੂੰ ਹੈਗਾ ਵੀ ਸਾਨੂੰ ਵੇਟ ਨਹੀਂ ਕਰਨੀ ਪੈਣੀ ਵੀ ਹੁਣ ਆਪਾਂ ਰੁਕਣਾ ਜਾਂ ਇੱਦਾਂ ਹੈ ਨਾ ਅਤੇ ਜਲਦੀ ਮਿਲਾਂਗੇ ਤੁਹਾਨੂੰ ਦੋਵੇਂ ਜਣੇ ਸੀ ਕੈਨੇਡਾ ਦੇ ਵਿੱਚ ਅਤੇ ਹੋਰ ਇਨਫੋਰਮੇਟਿਵ ਵੀਡੀਓਜ਼ ਵੀ ਲੈ ਕੇ ਆਵਾਂਗੇ ਹਾਲੇ ਆਪਾਂ ਇੰਡੀਆ ਹੀ ਹਾਂ ਇੱਥੇ ਹਾਲੇ ਸਰਦੀਆਂ ਆਪਾਂ ਦੇਖ ਲਈਆਂ ਗਰਮੀਆਂ ਵੀ ਇੱਥੋਂ ਦੇਖ ਕੇ ਜਾਵਾਂਗੇ 4 ਮਹੀਨੇ ਮੈਨੂੰ ਹੋ ਗਿਆ ਇਹਨੂੰ ਮੈਨੂੰ ਲੱਗਦਾ 2-3 ਮਹੀਨੇ ਹੋਰ ਸ਼ਾਇਦ ਰਹਿਣਾ ਪਊਗਾ ਇੱਥੇ ਕਿਵੇਂ ਦੀ ਲੱਗੀ ਤੁਹਾਨੂੰ ਇਹ ਵੀਡੀਓ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਜੀ ਅਤੇ ਇਸ ਦੇ ਨਾਲ ਹੀ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਚੈਨਲ ਸਬਸਕ੍ਰਾਈਬ ਕਰਕੇ ਜਾਇਓ ਜੀ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ